कितना सुनी जे तेरा कृपा करे ता पीवा अमृत ना सुनी जे तेरा कृपा करे ता पीवा कृपा करे ता पीवा कृपा करे ता पीवा कृपा करे ता पीवा अमृत ना सुनी जे तेरा अमृत ना सुनी जे तेरा कृपा करे ता पीवा
Thank you.
इतना सुनी
कृपा कर कापिया, कृपा कर कापिया, अमृत एक गल सोचने वाली है, जीव कृपा ही करता है। हम अक्सर किसी नु को खंडे दी पौल छक लो तो कहता कृपा होएगी तो छक लागे, है गल ओदी सच्ची जी। आखो वाहेगुरू, पर ओ जिस अवस्था विच कहता है ना, ओ अवस्था का ना है अवेसलापन। ओदे अंदर दी खेड नहीं है वे कृपा करेगा तो पी लांगा, वो तो सुनी सुनाई गल ते आ रहा है। कई बारी असी गल दा यूज वर्डिंग दा यूज करते हैं बचन वास्ते, वो बच रहा है, वो ये नहीं कह रहा कृपा करेगा तो पी आंगा। जे वो मन करके कवे ना वे कृपा करेगा तो पी आंगा तो बड़ी छेती कृपा हो जाती है। आखो भाई, कई बारी असी किसे लाइन दा जिवें प्यो कोल चोरी बचाण वास्ते ना बच्चा कुछ ना कुछ फरेब करदा है, ते फरेबी लैंग्वेज आउंदी है। ते जेड़ी गल अंदर दी होवे ना वाकई च कृपा करेगा पीवां तो उहदे अथरू निकल आना, इन्नी कीमती चीज है कृपा करेगा ते पीवांगा, हाय रब्बा कृपा करेगा ते पीवांगा, एदां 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 निकलेगा, एक हूक जी निकलेगी अंदर, हू निकलेगी, हाय रब जी, हाय मेरे वाहेगुरु जी कि तू कृपा करेगा तो मैं पीवांगा। ते सच है अगर इदां दी हू निकले ना तो गुरु नानक सुनदे भी टाइम ले लो, ये निकलती भी नजर ना ली जे। आखो वाहेगुरु, मैं कल भी बेनती करता समझ यही आ रही है कि सब कुछ नजर ना ही हुंदा। हुण को जी जे नदर नाल ही हुंदा ते फिर इहदा मतलब असी पाठ करना छड़ दईए, तुसी करदे ही नहीं, करांदा ही होया है। कईआं नूं करा के भी नहीं कराउंदा ते कईआं नूं नहीं करा के भी करा लैंदा है। इह बात समझ तां आएगी जे गुरु साहिब दे कोल बैठांगे ना, कर करके पता लगदा भी मैं नहीं कुछ कर रहा सी, इह ते करा रहा सी कोई, कर करके पता लगेगा मैं नहीं सी, कोई मैनू नचा रहा सी। बहुत दुनिया नू असी आख्या अमृत छको, हुण भी असी नहीं आख्या साडे कोल अखवाया, हुण भी अखवाउंदे ने मौजी च खंडे दी पौल छको, वह अखवाउंदे ने जिहड़ा सुणदा, जे उन्हें मनाउणा हुंदा ते वह खड़ा होके कहिंदा मैं अमृत छकना है जी। बुद्धि विच पा दिंदा ना सतगुरु तेरा टाइम आ गया, चल तेनू मैं अपना बनाउना है, तेनू अमृत देना है, अमृत जीवन देना है, सुचज्जा जीवन देना है, ओदी ओदी मत विच पा दिंदा है। जैसी मत दे तैसा प्रकाश, अगर मत साडे वास होंदी ते असी कदी ना कहंदे ऐसी मत दीजे मेरे ठाकुर। ये समझ भी आ जाए कि सच्चे पातशाह इन्नी कीमती चीज है तो मेरा मन मंगदा ही कोई नहीं। गुरबाणी पढ़न नाल कई बारी समझ आ जाती है, बहुत कीमती चीज है नाम जपना, बाणी पढ़नी समझ आ जाती है तो बंदा पढ़ नहीं पाता, फिर वो रोंदा है, सतगुरु देख मेरी मत जानती है ये कीमती है, पर ओनू प्रतीत विच नहीं आउंदी, विश्वास नहीं आउंदा। तू विश्वास दा दान, ताही रोज कहने भरोसा दान, दाना सर दान, नाम दान, मैनू प्रतीत दे दे मैं नाम जपां, मेरे अंदर विश्वास पैदा हो जाए भई ये नाम ही जेड़ा है ये मुक्त करा सकता है मैनू। गुरु कृपा करे, अमृत नाम सुनी जाए तेरा, मैं सुनदा आंदे हैं ना संगत ही सुनते हैं, हमने इतों उठ के जावे भुल जाने। आखो वाहिगुरु, स्वाद आउंदा है, मिठा भी लगता है कई बार,
ਲੱਗਦਾ ਹੈ ਨਾ, ਆਖੋ ਵਾਹਿਗੁਰੂ, ਮਨ ਕਰਦਾ ਹੈ, ਬੋਲਦੇ ਹੋ ਤੁਸੀਂ ਸਾਰੇ ਜਦੋਂ ਮਨ ਕਰਦਾ ਹਾਏ ਰੱਬ ਜੀ, ਜਾਂ ਤਾਂ ਫਿਲਮ ਦਾ ਐਂਡ ਕਰ ਦੇ ਜਾਂ ਏਦਾਂ ਹੀ ਵਧਾ ਲੈ, ਬਾਹਰ ਨਿਕਲਾਂਗੇ ਤੇ ਤੱਤੀ ਵਾਰ ਚੱਲਦੀ ਪਈ ਹੈ, ਹਨੇਰੀ ਚੱਲਦੀ ਪਈ ਹੈ, ਕਲ ਯੁਗ ਦੀ ਹਨੇਰੀ ਬਣਦੀ ਪਈ ਹੈ। ਇੱਥੇ ਦੇਖੋ ਆਪਾਂ ਇਕੱਠੇ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਸਿਰਜਣ ਹਾਰ ਨੂੰ ਸਲਾਹ ਰਹੇ ਹਾਂ। ਵਾਹ ਖਸਮ ਤੂੰ ਵਾਹ, ਜਿਹ ਰਚ ਰਚਨਾ ਹਮ ਕੀ, ਉਹਨੂੰ ਵਾਹ ਕਹਿ ਰਹੇ ਹਾਂ, ਵਾਹਿਗੁਰੂ ਤੂੰ ਮੇਰੀ ਜ਼ਿੰਦਗੀ ਵਿੱਚ ਅੰਧੇਰੀ ਜ਼ਿੰਦਗੀ ਵਿੱਚ ਚਾਨਣਾ ਕਰਨ ਵਾਲੇ ਤੂੰ ਵਾਹ, ਮੈਨੂੰ ਬਣਾਉਣ ਵਾਲੇ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਤੂੰ ਵਾਹ। ਇਕੱਠੇ ਹੋ ਕੇ ਜਦੋਂ ਬੋਲਦੇ ਹਾਂ ਨਾ ਕਿੰਨਾ ਮਿੱਠਾ ਲੱਗਦਾ, ਵਾਹਿਗੁਰੂ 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 ਵਾਹਿਗੁਰੂ
ਗੁਰੂ ਵਾਹ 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 ਗੁਰੂ ਗੁਰੂ ਵਾਹ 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 ਗੁਰੂ ਅੰਮ੍ਰਿਤ ਨਾਮ ਸੁਣੀ ਜੈ ਤੇਰਾ ਅੰਮ੍ਰਿਤ ਨਾਮ ਸੁਣੀ ਜੈ ਤੇਰਾ ਕਿਰਪਾ ਕਰੇ ਤਾ ਪੀਵਾ ਕਿਰਪਾ ਕਰੇ ਤਾ ਅੰਮ੍ਰਿਤ ਨਾਮ ਸੁਣੀ ਜੈ ਤੇਰਾ ਅੰਮ੍ਰਿਤ ਨਾਮ ਸੁਣੀ ਜੈ ਤੇਰਾ ਕਿਰਪਾ ਕਰੇ ਤਾ ਸੰਚਾਰ ਜੇ ਜਿਹਦੀ ਮੱਤ ਵਿੱਚ ਪ੍ਰੇਮ ਬਖਸ਼ੇ ਗਾਣਾ ਉਹ ਨਿਗੂਰਾ ਨਹੀਂ ਰਹਿ ਸਕਦਾ। ਇਹਨਾਂ ਸਮਝ ਲਿਓ, ਕੱਲ ਵੀ ਮੈਂ ਬੇਨਤੀ ਕੀਤੀ ਸੀ, ਜਿਹਦੇ ਗਲੇ ਵਿੱਚ ਪਟਾ ਹੋਏਗਾ ਉਹਨੂੰ ਨਗਰਮਾ ਪਾਲਕਾ ਚੁੱਕ ਕੇ ਨਹੀਂ ਲੈ ਜਾਏਗੀ, ਧਰਮਰਾਜ ਦੀ ਕਚਹਿਰੀ ਨਹੀਂ ਜਾਣਾ ਪਏਗਾ, ਉਹਦਾ ਲੇਖਾ ਆਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਲੈਣ। ਜਿਹੜਾ ਉਹਦੇ ਕੋਲ ਆ ਗਿਆ ਤੇ ਜਿਹਨੂੰ ਉਹਨੇ ਨਾਮ ਜਪਾ ਰਿਹਾ ਉਹਦੇ ਲੇਖੇ ਪਾੜ ਵੀ ਦਿੰਦਾ, ਧਰਮਰਾਜ ਦਰ ਲੇਖਾ ਸਮਝਾ, ਧਰਮਰਾਜ ਦਾ ਲੇਖਾ ਪਾੜ ਦਿੰਦਾ ਬਿਲਕੁਲ, ਜਾਂ ਨਾਨਕ ਲੇਖਾ ਸਮਝਾ, ਧਰਮਰਾਜ ਦਰ ਕਾਗਜ਼ ਫਾੜੇ, ਜਾਂ ਨਾਨਕ ਲੇਖਾ ਸਮਝਾ ਪਾੜ ਦਿੰਦਾ। ਜਦੋਂ ਪਿਆਰ ਹੀ ਚਾਹ ਜਾਏ
ਬੱਚਾ ਤੇ ਰੱਬ ਮੈਨੂੰ ਇੱਕੋ ਜਿਹੇ ਲੱਗਦੇ ਨੇ, ਚੋਜੀ ਤੇ ਮੋਜੀ, ਚੋਜੀ ਮੇਰੇ ਪਿਆਰੇ ਆ, ਚੋਜੀ ਤੇ ਮੋਜੀ ਹੁੰਦੇ ਨੇ। ਬੱਚਾ ਮੋਜੀ ਚਾਹ ਜਾਏ ਨਾ, ਉਹਨੂੰ 1000 ਰੁਪਏ ਦਾ ਖਿਡੌਣਾ ਪਿਓ ਲਿਆ ਕੇ ਦੇਵੇ ਤੇ ਉਹਦੇ ਕੋਲ 2 ਰੁਪਈਏ ਵਾਲਾ ਪਿਆ ਹੋਵੇ ਤੇ ਉਹ ਕਹਿੰਦਾ ਮੈਂ ਇਹਦੇ ਨਾਲ ਖੇਡਣਾ, ਪਿਓ ਕਹਿੰਦਾ ਬੜਾ ਕੀਮਤੀ ਹੈ, ਕਹਿੰਦਾ ਇਹਨੂੰ ਪਾਸੇ ਲੱਗ ਇਹਦੇ ਨਾਲ ਖੇਡਣਾ, ਉਹਦੀ ਮੌਜ ਉਹਦੇ ਨਾਲ ਖੇਡਣ ਚ ਆਈ ਹੁੰਦੀ ਹੈ। ਉਹ ਕਹਿੰਦੇ ਨਹੀਂ ਨਹੀਂ ਇਹ ਬੈਟਰੀ ਵਾਲਾ ਹੈ, ਇਹ ਰਿਮੋਟ ਨਾਲ ਚੱਲਦਾ। ਉਹ ਕਹਿੰਦਾ ਮੈਨੂੰ ਨਹੀਂ ਚਾਹੀਦਾ ਬੈਟਰੀ ਬੁਟਰੀ, ਮੈਨੂੰ ਤਾਂ ਇਹੀ ਠੀਕ ਹੈ, ਮੈਂ ਪਿੱਛੇ ਕਰਕੇ ਅੱਗੇ ਛੱਡ ਦਿਆਂਗਾ, ਇਹ ਦੌੜੇਗਾ, ਮੈਨੂੰ ਇਹੀ ਚੰਗਾ ਲੱਗਦਾ। ਪਿਓ ਵੀ ਕਹਿੰਦਾ ਚੱਲ ਤੈਨੂੰ ਇਹ ਚੰਗਾ ਲੱਗਦਾ ਤੂੰ ਇਹਦੇ ਨਾਲ ਖੇਡ ਲੈ, ਮੈਨੂੰ ਤਾਂ ਖਿਡਾਉਣਾ ਹੀ ਸੀ। ਰੱਬ ਵੀ ਹੈ, ਕਈ ਵਾਰੀ ਬਹੁਤ ਵੱਡਾ ਕੁਆਲੀਫਾਈਡ ਬੰਦਾ ਹੁੰਦਾ, ਮੈਂ ਇੰਨੇ ਪਾਠ ਕੀਤੇ, ਮੈਂ ਇੰਨਾ ਧਰਮ ਘੁਮਾਇਆ, ਉਹ ਕਹਿੰਦਾ ਕਿਨਾਰੇ ਬਹਿ ਜਾ, ਮੇਰੀ ਮੌਜ ਨਹੀਂ ਆਈ ਤੇਰੇ ਤੇ, ਤੇਰੇ ਤੇ ਮੌਜ ਨਹੀਂ ਆਈ, ਤੂੰ ਤੇ ਆਪਣੇ ਕਰਮ ਧਰਮ ਦਾ ਭਾਰ ਹੀ ਬੜਾ ਚੁੱਕਿਆ ਹੈ। ਇੱਕ ਬੈਠਾ ਹੁੰਦਾ ਕਹਿੰਦਾ ਸੱਚੇ ਪਾਤਸ਼ਾਹ ਮੈਂ ਅਵਗਣਿਆਰਾ, ਮੈਂ ਪਤਿਤ, ਮੈਂ ਜ਼ਿੰਦਗੀ 'ਚ ਕੁਛ ਨਹੀਂ ਚੱਜਦਾ ਕੀਤਾ। ਕਹਿੰਦੇ ਤੈਨੂੰ ਪਤਾ ਲੱਗ ਗਿਆ ਤੂੰ ਕੁਛ ਨਹੀਂ ਕੀਤਾ, ਮੈਂ ਕਰਨ ਜੋਗਾ ਹੀ ਨਹੀਂ ਸੀਗਾ। ਅੱਛਾ ਤੂੰ ਕਰਨ ਜੋਗਾ ਨਹੀਂ ਸੀ, ਚੱਲ ਮੈਂ ਨਿਰਗੁਣਿਆਰੇ ਪਾਲਦਾ ਤੈਨੂੰ ਪਾਲਾਂਗਾ, ਮੈਂ ਪਤਿਤ ਨੂੰ ਪਾਲਦਾ ਤੈਨੂੰ ਪਾਲਾਂਗਾ। ਮੌਜ ਆ ਗਈ, ਉਧਾਰ ਲਿਆ ਪਤਿਤ ਨੂੰ ਮੈਂ ਉਧਾਰ ਲਿਆ, ਮੌਜ ਆ ਗਈ ਤੇ ਕਰਮ ਧਰਮ ਕਰਨ ਵਾਲੇ ਨੂੰ ਵੀ, ਨਾਮ ਜਪਣ ਵਾਲੇ ਨੂੰ ਵੀ ਤਾਰਦਾ, ਬਾਣੀ ਪੜ੍ਹਨ ਵਾਲੇ ਨੂੰ ਵੀ ਤਾਰਦਾ। ਉਹ ਮੌਜੀ ਚੋਜੀ ਹੈ, ਇਹਦਾ ਨਿਤਨੇਮ ਕਰਨਾ ਹੈ, ਬਾਣੀ ਪੜ੍ਹਨੀ ਹੈ, ਚੰਗੇ ਕਰਮ ਕਰਨੇ ਨੂੰ ਬਹੁਤ ਜ਼ਰੂਰੀ ਹੈ, ਪਰ ਭਾਰ ਨਹੀਂ ਢੋਣਾ ਮੈਂ ਕੀਤਾ। ਜੇ ਭਾਰ ਢੋ ਲਿਆ ਤੇ ਉੱਥੇ ਹੀ ਹਮ ਕੀਆ, ਹਮ ਕਰੇਂਗੇ, ਹਮ ਮੂਰਖ ਗਵਾਰ। ਜੇ ਸੁਰਤ ਨੇ ਪਕੜ ਲਿਆ ਮੈਂ ਕੀਤਾ, ਗਵਾਰ ਹੈ, ਸਭ ਗਿਆ, ਨਾ ਹਮ ਕੀਆ, ਨਾ ਕਰੇਂਗੇ, ਨਾ ਕਰ ਸਕੇ ਸਰੀਰ, ਕਿਆ ਜਾਣਾ ਕਿਆ ਹਰ ਕੀਆ, ਪਇਓ ਕਬੀਰ ਕਬੀਰ, ਮੇਰੇ ਹਰ ਜੀਓ ਸਭ ਕੋ ਤੇਰਾ, ਬਸ ਅਸਾਂ ਜ਼ੋਰ ਨਾਹੀਂ, ਜੇ ਕਿਛ ਕਰ ਹੁਣ ਸਾਖੇ, ਜਿਉਂ ਪਾਵੈ ਤੇ ਮੈਂ ਬਖਸ਼, ਗਲਤੀਆਂ ਦੀ ਖਿਮਾ ਜਿਨ੍ਹਾਂ ਜਿਨ੍ਹਾਂ ਨੇ ਛਕਣਾ, ਜੇ ਆਪਣੇ ਆਪਣੇ ਨਾਂ ਲਿਖਾਇਓ, ਜੇ ਗੁਰੂ ਨਾਨਕ ਦੇ ਘਰ ਵਿੱਚ ਨਾਂ ਲਿਖਿਆ ਜਾਣਾ, ਇਹ ਕਿਸੇ ਦੀ ਡਾਇਰੀ ਵਿੱਚ ਨਹੀਂ ਲਿਖਿਆ ਜਾਣਾ, ਇਹ ਤੇ ਉਹਦੀ ਡਾਇਰੀ 'ਚ ਲਿਖਿਆ ਜਾਣਾ ਵੀ ਇਹਨੇ 13 ਤਰੀਕ ਨੂੰ ਆਉਣਾ ਮੇਰੇ ਘਰ ਖੰਡੇ ਦੀ ਪੌਲ ਲੈਣ। ਗੁਰੂ ਕਿਰਪਾ ਕਰੇ ਜੀ, ਸਾਰੇ ਆਨੰਦ ਸਾਹਿਬ ਜੀ ਦਾ ਪਾਠ ਕਰੀਏ, ਅਗਲੇ ਸਮਾਗਮ 'ਤੇ ਤੁਰੀਏ ਅਸੀਂ। ਹਰੀਨਗਰ ਹੈ ਸ਼ਾਇਦ, ਸ਼ਿਵਨਗਰ, ਸ਼ਿਵਨਗਰ ਸਾਰੇ ਪਹੁੰਚੋ, ਜਿਹਨਾਂ ਜਿਹਨਾਂ ਨੂੰ ਹੋਰ ਭੁੱਖ ਰਹਿ ਗਈ ਉੱਥੇ ਗੁਰੂ ਕਿਰਪਾ ਕਰੇਗਾ, ਸਾਡੀ ਭੁੱਖ ਦੂਰ ਕਰੇਗਾ। ਅੰਮ੍ਰਿਤ ਨਾ ਸੁਣੀ ਜੈ ਤੇਰਾ ਕਿਰਪਾ ਕਰੇ ਤਾ ਪੀਵਾ, ਕਿਰਪਾ ਕਰੇ ਤਾ ਪੀਵਾ। ਆਰਾਮ ਕਲੀ ਮਹਲਾ ਤੀਜਾ, ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਆਨੰਦ ਪਿਆ ਮਿਲ ਮਾਏ ਸਤਿਗੁਰੂ ਮੈਂ ਪਾ।